ਭਾਜੀ ਗਰਮੀ ਬੜੀ ਆ, ਗਰਮੀ ਬੜੀ ਆ, ਤੁਸੀਂ ਇਹਨਾਂ ਦੀ ਐਕਟਿਵਾ ਲੈ ਲਓ। ਸ਼ਹਿਰ ਦੇ ਵਿੱਚ ਲੁਟੇਰੇ ਕਿੰਨੇ ਐਕਟਿਵ ਹੋ ਚੁੱਕੇ ਨੇ ਇਸ ਦੀ ਗਵਾਹੀ ਭਰਦੀਆਂ ਨੇ ਇਹ ਤਸਵੀਰਾਂ। ਜ਼ਰਾ ਗੌਰ ਨਾਲ ਦੇਖੋ, ਇੱਕ ਲੜਕੀ ਐਕਟਿਵਾ ਤੇ ਜਾ ਰਹੀ ਹੈ, ਉਸਦੇ ਪਿੱਛੇ ਇੱਕ ਬਾਈਕ ਸਵਾਰ ਲੁਟੇਰਾ ਲੱਗਿਆ ਹੋਇਆ। ਮੌਕਾ ਮਿਲਦੇ ਸਾਰ ਬਾਈਕ ਸਵਾਰ ਲੁਟੇਰਾ ਐਕਟਿਵਾ ਦੇ ਬਰਾਬਰ ਆਇਆ, ਜਿਸ ਨੇ ਲੜਕੀ ਦੇ ਗਲ 'ਚ ਪਾਈ ਸੋਨੇ ਦੀ ਚੇਨ ਝਪਟ ਲਈ ਔਰ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਇਸ ਲੜਕੀ ਦੇ ਵੱਲੋਂ ਇਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਦੋਂ ਤੱਕ ਇਹ ਲੁਟੇਰਾ ਕਿਤੇ ਦੂਰ ਨਿਕਲ ਚੁੱਕਾ ਸੀ। ਪੂਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਲੁਧਿਆਣਾ ਦੇ ਮਾਡਲ ਟਾਊਨ ਸਥਿਤ ਬਾਬਾ ਦੀਪ ਸਿੰਘ ਗੁਰਦੁਆਰਾ ਰੋਡ ਦੀਆਂ ਇਹ ਤਸਵੀਰਾਂ ਨੇ। ਲੜਕੀ ਐਕਟਿਵਾ ਤੇ ਟਿਊਸ਼ਨ ਮਾਰਕੀਟ ਜਾ ਰਹੀ ਸੀ ਤਾਂ ਰਸਤੇ ਦੇ ਵਿੱਚ ਉਸਦੇ ਪਿੱਛੇ ਬਾਈਕ ਸਵਾਰ ਲੁਟੇਰਾ ਲੱਗ ਪਿਆ। ਮੌਕਾ ਦੇਖ ਕੇ ਉਸਨੇ ਐਕਟਿਵਾ ਦੇ ਬਰਾਬਰ ਆਪਣਾ ਬਾਈਕ ਲਿਆਂਦਾ ਤੇ ਲੜਕੀ ਦੇ ਗਲ 'ਚ ਪਾਈ ਸੋਨੇ ਦੀ ਚੇਨ ਝਪਟ ਲਈ ਔਰ ਮੌਕੇ ਤੋਂ ਫਰਾਰ ਹੋ ਗਿਆ। ਭੁੱਬਾ ਮਾਰ ਮਾਰ ਕੇ ਲੜਕੀ ਅਤੇ ਲੜਕੀ ਦੀ ਮਾਂ ਰੋ ਰਹੀ ਹੈ, ਇਨਸਾਫ ਦੀ ਮੰਗ ਕੀਤੀ ਗਈ ਹੈ। ਤਾਂ ਪੁਲਿਸ ਦੇ ਵੱਲੋਂ ਸੀਸੀਟੀਵੀ ਤਸਵੀਰਾਂ ਨੂੰ ਆਧਾਰ ਬਣਾ ਕੇ ਇਸ ਲੁਟੇਰੇ ਦੀ ਭਾਲ ਸ਼ੁਰੂ ਕੀਤੀ ਗਈ ਹੈ ਔਰ ਬਾਈਕ ਤੇ ਸਵਾਰ ਹੋ ਕੇ ਆਇਆ ਲੜਕੀ ਦਾ ਪਿੱਛਾ ਕੀਤਾ। ਮੌਕਾ ਦੇਖ ਕੇ ਐਕਟਿਵਾ ਦੇ ਬਰਾਬਰ ਬਾਈਕ ਲਿਆ ਕੇ ਲੜਕੀ ਦੇ ਗਲ 'ਚ ਪਾਈ ਸੋਨੇ ਦੀ ਚੇਨ ਝਪਟ ਕੇ ਲੈ ਗਿਆ ਔਰ ਇਸਦਾ ਪੂਰਾ ਕਾਰਨਾਮਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ। ਇਹ ਲੁੱਟ ਚਲਦੀ ਚਲਦੀ ਐਕਟਿਵਾ ਤੇ ਹੋਈ। ਕਿਸ ਤਰੀਕੇ ਦੇ ਨਾਲ ਲੜਕੀ ਜਾ ਰਹੀ ਹੈ ਆਪਣੀ ਸਪੀਡ ਦੇ ਨਾਲ, ਉਸਦੇ ਪਿੱਛੇ ਲੁਟੇਰਾ ਲੱਗਿਆ ਹੋਇਆ, ਬਰਾਬਰ ਲਿਆ ਕੇ ਇਸ ਲੁਟੇਰੇ ਦੇ ਵੱਲੋਂ ਲੜਕੀ ਦੇ ਗਲ 'ਚ ਪਾਈ ਸੋਨੇ ਦੀ ਚੇਨ ਝਪਟੀ ਗਈ, ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਲੜਕੀ ਨੇ ਇਸ ਦਾ ਪਿੱਛਾ ਕਰਕੇ ਫੜਨ ਦੀ ਕੋਸ਼ਿਸ਼ ਕੀਤੀ ਪਰ ਇਹ ਦੂਰ ਭੱਜ ਚੁੱਕਿਆ ਸੀ। ਪੂਰਾ ਮਾਮਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ। ਪੁਲਿਸ ਦੇ ਵੱਲੋਂ ਇਸ ਲੁਟੇਰੇ ਦੀ ਭਾਲ ਕੀਤੀ ਜਾ ਰਹੀ ਹੈ। ਮੈਡਮ ਗੁਰਦੁਆਰਾ ਸਾਹਿਬ ਵੱਲੋਂ ਆ ਰਹੀ ਸੀ ਤੇ ਕ੍ਰਿਸ਼ਨਾ ਮੰਦਰ ਨੂੰ ਜਾ ਰਹੀ ਸੀ। ਇੱਥੇ ਉਸਾ ਚ ਹੈਲਥ ਕਲੱਬ ਦੇ ਸਾਹਮਣੇ ਇੱਕ ਲੜਕਾ ਆਇਆ ਜਿਹਨੇ ਬਲੈਕ ਕੈਪ ਪਾਈ ਆ ਤੇ ਚੈੱਕਦਾਰ ਕਮੀਜ਼ ਆ, ਉਹ ਇਹਦੀ ਚੈਨੀ ਖੋਹ ਕੇ ਲੈ ਗਿਆ ਮੈਡਮ ਕੋਲ। ਇਹ ਤਕਰੀਬਨ 3:55 ਗੁਰਦੁਆਰਾ ਸਾਹਿਬ ਵਾਲੀ ਸਾਈਡ ਵੱਲੋਂ ਆਇਆ ਜੀ, ਗੁਰਦੁਆਰਾ ਬਾਬਾ ਦੀਪ ਸਿੰਘ ਵਾਲੀ ਸਾਈਡ ਵੱਲੋਂ ਆਇਆ ਤੇ ਕ੍ਰਿਸ਼ਨਾ ਮੰਦਰ ਨੂੰ ਜਾ ਰਿਹਾ। ਉਹ ਬਾਈਕ ਤੇ ਸੀ, ਅੱਜ ਮੋਟਰਸਾਈਕਲ ਤੇ, ਇਕੱਲਾ ਹੀ ਸੀ, ਇਕੱਲਾ ਹੀ ਇਕੱਲਾ ਹੀ ਨਹੀਂ। ਹੁਣ ਇਹ ਅਸੀਂ ਤੇ ਸਾਨੂੰ ਤਾਂ ਕੰਪਲੇਂਟ ਆਈ ਹੈ ਨਾ, ਸਾਨੂੰ ਕੰਪਲੇਂਟ ਆਈ ਆ, ਕੰਪਲੇਂਟ ਤੇ ਅਸੀਂ ਮੌਕੇ ਤੇ ਆਏ, ਚੈੱਕ ਕਰ ਰਹੇ ਹਾਂ, ਨਹੀਂ ਅਜੇ ਕੋਈ ਨਹੀਂ ਆਈ। ਇਹਨਾਂ ਦੇ ਦੱਸਣ ਮੁਤਾਬਕ ਉਹ ਭੁਲੀਆ ਇਹਨਾਂ ਦਾ ਨੋਟ ਕਰ ਲਿਆ, ਬਾਕੀ ਆਪਾਂ ਬਾਕੀ ਕੈਮਰੇ ਚੈੱਕ ਕਰ ਰਹੇ ਹਾਂ।